ਤੂੰ ਮਾਂ ਲੈ ਗੱਲਾਂ ਕਰਨੀ ਮੇਰਾ ਮਾਲ ਗੱਲਾਂ ਕੀਤੀਆਂ ਕਰ ਆ ਮੇਰੀ ਮਾਂ ਨਾ ਪਾਉਣ ਬੈ ਠੀਕ ਹੈ ਨਾ ਸਮਝ ਆਈ ਹੈ ਨਾ ਤੈਨੂੰ ਤੂੰ ਮਾਂ ਤੇ ਗਈ ਖਲੀ ਹੈ ਤੈਨ ਕਿੰਨੀ ਵਾਰ ਰੋਕੇ ਮੇਰੀ ਮਾਂ ਨਾ ਗਾਲੀ ਕੱਢ ਪਿਆ ਖਬਰਦਾਰ ਮੈਨੂੰ ਮੋਢਨ ਧੱਕਾ ਲਾਇਆ ਹੀ ਤਾਂ ਹੋਰ ਤੈਨੂੰ ਕੀ ਕਰਾ ਤੂੰ ਮੇਰੀ ਮਾਂ ਦਾ ਜ਼ਿਕਰ ਨਹੀਂ ਕਰਨਾ ਹੁਣ ਤੂੰ ਨਾ ਲਿਆ ਮੈਂ ਤੇਰੀ ਜ਼ਬਾਨ ਵੜ ਦੇਸ ਵਾਹ ਕਲਫਰੀ ਆ ਕਲਫਰੀ ਜ਼ਬਾਨ ਆ ਲਈ ਆ ਇੱਕ ਤਾਂ ਮੇਰਾ ਪੁੱਤ ਸਕੂਲ ਲੈ ਜਾਂਦਾ ਤੂੰ ਦਾ ਖਰਚਾ ਨਹੀਂ ਤੇਰੇ ਕੋਲ ਪੂਰਾ ਹੋਇਆ ਜਾਂਦਾ ਉਹ ਖਰਚੇ ਪੂਰੇ ਨਹੀਂ ਹੁੰਦੇ ਪਰ ਹੋਰ ਕੀ ਹੁੰਦਾ ਪਿਆ ਏ ਉਹ ਖਰਚੇ ਉਹਦੇ ਮਾਮੇ ਨਹੀਂ ਕਰਦੇ ਪਏ ਤੇ ਮਾਮੇ ਕਰਦੇ ਪੈਂਦੇ ਤੈਨੂੰ ਕੀੜੇ ਪੈ ਜਾਂਦੇ ਤੇਰੀ ਕਮਾਈ ਕਿਤੇ ਜਾਂਦੀ ਪਈ ਹੈਗੀ ਨਾ ਤੂੰ ਕੰਮ ਕਰਨਾ ਹੈ ਨਾ ਕਾਰ ਕਰਨਾ ਹੈਗਾ ਮੇਰੀ ਕਮਾਈ ਸਾਰੀ ਤੂੰ ਫੁੱਕੀ ਜਾਨੀ ਆ ਓਹ ਹਾਂ ਮੈਂ ਕਿ ਫੁੱਕੀ ਜਾਨੀ ਬੇਗਹਿਰਾ ਤਾਂ ਕਿ ਉਹ ਬੰਨੀ ਹੋਈ ਗਿਲਾਸੀ ਆ ਗੱਲ ਕਰ ਤਮੀਜ਼ ਨਾਲ ਮਾ ਤੇਰਾ ਮਜਾਜ਼ੀ ਖੁਦਾ ਹੈ ਤੂੰ ਮਜਾਜ਼ੀ ਖੁਦਾ ਹੀ ਕਰਦੇ ਨਾ ਮੇਰਾ ਸਿਰ ਨਾ ਤੂੰ ਕੰਮ ਕਰਨਾ ਨਾ ਕਾਰ ਕਰ ਉਲਟਾ ਨਾ ਤੂੰ ਸਾਰੇ ਪੈਸੇ ਲਈ ਜਾਨੀ ਹੈ ਤੂੰ ਤਾਂ ਲੱਤਾਂ ਗੋਡ ਲਾ ਕੇ ਮੇਰੇ ਸਿਰ ਚੜ ਗਈਆਂ ਹੁਣੇ ਨਾਲ ਹੈ ਅਜੇ ਨਵੀਂ ਨਵੀਂ ਸ਼ਾਦੀ ਹੋਈ ਤੇ ਪਹਿਲੇ ਕੜਕਾਰ ਗੱਤੀ ਖਲੀ ਐ ਤੇ ਹੋਰ ਕੀ ਕਰਾਂ ਜਦੋਂ ਕੰਮ ਤੂੰ ਕਰਨਾ ਨਹੀਂ ਐ ਤੇ ਇਸ ਤਰ੍ਹਾਂ ਹੀ ਘਰ ਚ ਆਉਣਾ ਓ ਲਬੂਚੇ ਨਾ ਲਬੂਚੇ ਨਾ ਗੱਲ ਸਹੀ ਤਰੀਕਾ ਕੀਤੀ ਕਰ ਓ ਬੇਗੈਰਤ ਇਨਸਾਨ ਐ ਮੈਨੂੰ ਗਾਲ ਹੀ ਨਾ ਕੱਢ ਪਿਆ ਬਗੈਰਤ ਤੁਸੀਂ ਤੂੰ ਬਗੈਰਤ ਤੁਸੀਂ ਤੂੰ ਹੋ ਸੰਦਰ ਪਿਛਲੇ ਤੇ ਵੀਡੀਓ ਉਸ ਤੇਰੀਆਂ 14 ਵੀਡੀਆਂ ਚੰਦੀਆਂ ਇਨਸਾਨ ਜੇ ਨੋ ਵੇ ਕਿਉਂ ਵੇਂਦਾ ਪਿਆ ਮੈਨੂੰ ਜਿੰਨਾ ਸ਼ਾਦੀ ਮੈਂ ਕਰਕੇ ਬਹਿ ਗਈ ਆ ਵਾਹ ਬਾਈ ਵਾਹ ਓਹੋ ਬਕਰੇ ਆ ਐਸੇ ਗੱਲੋਂ ਮੈਂ ਸ਼ਾਦੀ ਨਹੀਂ ਕਰਨੀ ਅੱਛਾ ਆ ਵੇਖ ਲਾ ਕਿਹੜੀ ਕੋੜੀ ਹੁੰਦੀ ਪਈ ਕਿਹੜਾ ਮੋਛ ਵਾਲਾ ਸੋਹਣਾ ਜਵਾਨ ਤੇ ਕੀ ਸੀਨ ਹੁੰਦੇ ਪੈਣ ਕੀ ਮੈਂ ਨਾ ਡੁੱਬ ਕੇ ਮਰ ਜਾਵੇ ਇਸ ਜ਼ਿੰਦਗੀ ਨਾਲ ਤਾਂ ਐਵੇਂ ਗੱਲ ਹੋਰ ਆ ਸੁਣ ਅੱਜ ਸੁਣ ਲਾ ਆ ਦੇ ਕੰਨਾਂ ਨਾਲ ਤੇ ਇਬਰਤ ਹਾਸਲ ਕਰ ਸ਼ਾਦੀ ਦੇ ਬਿਲਕੁਲ ਨੇੜੇ ਹੀ ਨਹੀਂ ਜਾਣਾ ਕੋਈ ਗੱਲ ਹੈ ਕਰਨ ਵਾਲੀ ਐਡਾ ਰਨ ਮੁਰੀਦ ਵੀ ਨਹੀਂ ਬੰਦੇ ਨੂੰ ਹੋਣਾ ਚਾਹੀਦਾ ਸਵਾਣੀ ਗਾਲੀ ਕੱਢੀ ਜਾਂਦੀ ਹੈ ਅੱਗੂ ਉਹ ਵੀ ਗਾਲੀ ਕੱਢੀ ਜਾਂਦਾ ਕਿਵੇਂ ਗਾ ਨਹੀਂ ਇੰਜ ਨਹੀਂ ਹੋਣਾ ਚਾਹੀਦਾ ਘਰ ਦੇ ਵਿੱਚ ਵਾ ਬਾਈ ਵਾ ਚੁੱਪ ਕਰਕੇ ਬਹਿ ਜਾ ਮੈਂ ਲਿੱਤਰ ਲਾ ਕੇ ਤੇਰਾ ਸਿਰੋ ਸੋਇਰ ਕੋਟ ਦੇ ਮਨਾਈ ਅਣ ਗੜੀਆ ਅਣ ਗੜੀਆ ਚੁੱਪ ਕਰ ਬਸ ਤੋਤਲੀ ਤੋਤਲਾ ਤੂੰ ਆ ਤੇਰਾ ਪਿਓ ਸੀ ਤੇਰਾ ਬਾਪ ਤੇ ਤੇਰੀ ਭੈਣਾ ਹੋ ਸੀ ਮੇਰੀ ਮਾਂ ਹੋ ਸੀ ਇੱਕ ਮੈਂ ਨਹੀਂ ਆ ਸੀ ਤੇਰੇ ਸੱਤੇ ਵੀ ਨਹੀਂ ਹੋ ਸੀ ਬਾਈ ਰੋਕ ਤੇ ਕੇ ਤੇਰਾ ਬੰਦੀ ਜਾ ਕੁਲਸੀ ਇੱਕ ਮੈਂ ਇੱਕ ਮੈਂ ਓ ਬੇਬੀ ਚੁੱਪ ਚੁੱਪ ਅਜ਼ਾਨ ਆਉਂਦੀ ਪਈ ਕਰ ਚੁੱਪ ਕਰ ਇਤਰਾਮ ਕਰ ਅਜ਼ਾਨ ਦਾ ਤੇ ਹੁਣ ਗੱਲ ਮੇਰੀ ਕੰਨ ਖੋਲ ਕੇ ਸੁਣ ਲਓ ਘਰ ਦੇ ਵਿੱਚ ਲੜਾਈ ਬਿੜਾਈ ਐਡੀ ਵੀ ਨਹੀਂ ਹੋਣੀ ਚਾਹੀਦੀ ਤੈਨੂੰ ਆ ਦੇ ਕੋਈ ਖਾਵਨ ਦਾ ਇਤਰਾਮ ਕੋਈ ਨਹੀਂ ਹੁਣ ਬੀਵੀ ਦਾ ਇਤਰਾਮ ਕੋਈ ਨਹੀਂ ਇਹ ਕੀ ਤਰੀਕਾ ਘਰ ਦੇ ਵਿੱਚ ਕੋੜ ਕੋੜ ਨਹੀਂ ਕਰਨੀ ਚਾਹੀਦੀ ਹੁਣ ਸਾਨੂੰ ਇਤਰਾਮ ਦੇਵਣ ਵਾਲਾ ਤੂੰ ਨਵਾਂ ਆ ਗਿਆ ਓਏ ਵਾਲ ਦੱਸਦਾ ਪਿਆ ਤੁਹਾਨੂੰ ਘਰ ਦੇ ਵਿੱਚ ਸਲੂਕ ਨਾਲ ਰਹੋ ਐਂ ਨਾ ਰਹੋ ਤੂੰ ਸਾਨੂੰ ਵਾਲ ਨਾ ਦੱਸ ਅਸੀਂ ਸਲੂਕ ਨਾਲ ਹੀ ਹੈਗੇ ਆ ਇਹ ਹਲ ਸਲੂਕ ਆ ਤੁਹਾਡਾ ਤੇ ਮੁੜ ਬਾਅਦ ਸਲੂਕੀ ਕੀ ਹੋਸੀ ਤੂੰ ਤੂੰ ਸਾਨੂੰ ਸਲੂਕ ਦੇਵਣ ਆ ਰਾ ਗਿਆ ਓ ਮੇਰੀ ਗੱਲ ਸਮਝਾਵਣ ਦਾ ਮਕਸਦ ਹੈ ਕਿ ਆਪਸ ਵਿੱਚ ਮੀਆਂ ਲੜੋ ਨਾ ਠੀਕ ਹੈ ਤੁਸੀਂ ਮੀਆਂ ਬੀਵੀ ਹੀ ਨੇ ਘਰੇ ਬੈ ਕੇ ਹੌਲੀ ਹੌਲੀ ਲੜ ਲਓ ਜਾਂ ਬਲਕਿ ਇਹਦਾ ਲੜਨ ਦੀ ਵੀ ਕਿਹੜੀ ਲੋੜ ਓ ਮੀਆਂ ਸਾਡੇ ਮਾਮਲੇ 'ਚ ਲੱਤ ਨਾ ਅੜਾ ਪਰਾਂ ਦਫਾ ਹੋ ਜਾ ਚੱਲ ਪਰਾਂ ਤੂੰ ਕੌਣ ਹੋਣਾ ਸਾਡੇ ਮਾਮਲੇ 'ਚ ਲੱਤ ਅੜਾਵਣ ਵਾਲਾ ਓਏ ਬਾਈ ਓ ਬਾਈ ਜਾਨ ਓ ਨਾ ਲੜੋ ਆਪਸ ਵਿੱਚ ਮੈਂ ਚਾਹਨਾ ਕਿ ਤੁਹਾਡਾ ਮੀਆਂ ਬੀਵੀ ਦਾ ਆਪਸ ਵਿੱਚ ਸਲੂਕ ਹੋਵੇ ਲੜਾਈ ਨਹੀਂ ਘਰ ਚੰਗੀ ਹੁੰਦੀ ਏ ਕਰ ਪਿਛਾ ਹੱਥ ਜਾ ਪਾਗਲ ਤਾਂ ਨਹੀਂ ਦੋਵੇਂ ਮੀਆਂ ਬੀਵੀ ਹੈ ਐਂ ਦੀ 21 ਪੀੜੀਆਂ ਐਨੀ ਬਗੈਰਾ ਤੇ ਅੱਛਾ ਅਗਲੀ ਗੱਲ ਕਰ ਚੁੱਪ ਕਰ ਦੇ ਖਲੋ ਆ ਪਿਆ ਮੇਰਾ ਅਰਜ਼ ਕਰਨ ਦਾ ਮਕਸਦ ਇਹ ਹੈ ਕਿ ਤੁਸੀਂ ਪਾਗਲ ਤਾਂ ਨਹੀਂ ਨੇ ਦੋਵੇਂ ਮੀਆਂ ਬੀਵੀ ਵੇ ਭਾਈ ਖਬਰਦਾਰ ਸਾਡੇ ਘਰ ਦੇ ਮਾਮਲੇ ਤੂੰ ਨਾ ਪਿਆ ਪਿਛਾ ਹੱਥ ਤੂੰ ਤਾਂ ਹੀ ਆਖ ਹਾਂ ਓਏ ਹੋਏ ਹੋਏ ਓ ਛੱਡ ਦੇ ਆ ਛੱਡ ਦੇ ਇਹਨੂੰ ਓ ਭਾਈ ਆ ਵੇਖ ਮੈਂ ਆਦਾ ਸਾਫਾ ਤੇਰੇ ਪੈਰਾਂ ਸੱਟਦਾ ਪਿਆ ਭਾਈ ਤੇਰੇ ਗੁਹਾਸ ਜੋੜਦਾ ਪਿਆ ਆ ਬੀਵੀ ਤੇ ਹੱਥ ਨਹੀਂ ਚਾਹੀਦਾ ਹੁੰਦਾ ਔਰਤ ਕੱਦ ਦੀ ਮਿਸਾਲ ਹੁੰਦੀ ਹੈ ਓਏ ਹੱਥ ਨਾ ਚਾਹੀਦੇ ਉੱਤੇ ਨਹੀਂ ਯਾ ਭਾਈ ਆ ਸਾਫਾ ਫਾਦ ਇਹ ਮੇਰੀ ਬੇਗਮ ਨਹੀਂ ਹੈ ਅੱਛਾ ਇਹ ਤੇਰੀ ਬੇਗਮ ਨਹੀਂ ਓਏ ਤੂੰ ਗੈਰ ਮਹਿਰਮ ਔਰਤ ਤੇ ਹੱਥ ਚੁੱਕ ਰਿਹਾ ਉਹ ਵੀ ਮੇਰੀ ਗੁਨਾਹਗਾਰ ਅੱਖਾਂ ਦੇ ਸਾਹਮਣੇ ਓਏ ਮੈਂ ਤੇਰੀ ਮੁੱਛਾਂ ਪੱਟ ਕੇ ਇਹਦਾ ਕਰ ਦਿਆਂਗਾ ਹਾਂ ਅਸੀਂ ਨਾ ਸ਼ਾਦੀ ਤੋਂ ਪਹਿਲੇ ਪ੍ਰੈਸ ਕਟ ਕਰਦੇ ਪਏ ਆ ਸ਼ਾਦੀ ਤੋਂ ਬਾਅਦ ਕਿਵੇਂ ਘਰ ਚ ਲੜੀਦਾ ਹੈ ਅੱਛਾ ਹਾਂਜੀ ਲੈ ਮੈਂ ਅੱਖਾਂ ਬਈ ਕੀ ਰੋਲਾ ਹੈ ਕਿਉਂ ਤੈਨੂੰ ਕਿਆ ਸ਼ੌਂਕ ਪਿਆ ਖੜਾ ਤਾ ਕੁਟੀ ਬਣਦਾ ਲੈ ਬਈ ਦੋਸਤਾ ਮੇਰੀਆਂ ਅੱਖਾਂ ਦੇ ਸਾਹਮਣੇ ਨੂੰ ਦੋ ਗਸਨ ਵਿਗੜਦੇ ਕਿਉਂ
ਵੀਰ ਨਾ ਪ੍ਰੈਕਟਿਸ ਕਰੋ, ਸਹੀ ਪ੍ਰੈਕਟਿਸ ਕਰੋ। ਅੱਛਾ ਹਾਂ ਸਹੀ, ਚੱਲ ਮਾਰ ਇੱਥੇ।